ਇੱਕ ਪਾਸੇ ਆਸਟ੍ਰੇਲੀਆ ਦਾ ਝੰਡਾ ਲੱਗਾ ਹੋਵੇ, ਇੱਕ ਪਾਸੇ ਇੰਡੀਆ ਦਾ ਝੰਡਾ ਲੱਗਾ ਹੋਵੇ, ਅਮਰੀਕਾ ਦਾ ਲੱਗਾ ਹੋਵੇ, ਕੈਨੇਡਾ ਦਾ ਝੰਡਾ ਲੱਗਾ ਹੋਵੇ, ਕਿਸੇ ਵੀ ਦੇਸ਼ ਦਾ ਝੰਡਾ ਲੱਗਾ ਹੋਵੇ, ਦੁਨੀਆ ਦੀ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਝੰਡਾ ਲੱਗਾ ਹੋਵੇ, ਉਹਨਾਂ ਝੰਡਿਆਂ ਥੱਲੇੋਂ ਕਿਸੇ ਨੂੰ ਬੁਰਕੀ ਦੀ ਆਸ ਨਹੀਂ ਹੁੰਦੀ। ਤੇ ਜਿੱਥੇ ਨਿਸ਼ਾਨ ਸਾਹਿਬ ਝੂਲਦਾ ਹੋਵੇ ਉੱਥੇ ਲੋਕ ਵੇਖ ਕੇ ਜਾਂਦੇ ਵੀ ਇੱਥੇ ਰਹਿਣ ਵਾਸਤੇ ਟਿਕਾਣਾ ਮਿਲ ਸਕਦਾ, ਖਾਣ ਵਾਸਤੇ ਰੋਟੀ ਮਿਲ ਸਕਦੀ ਆ, ਪਹਿਨਣ ਵਾਸਤੇ ਕੱਪੜਾ ਮਿਲ ਸਕਦਾ, ਵਰਤਣ ਵਾਸਤੇ ਧਨ ਮਿਲ ਸਕਦਾ। ਸੋ ਇਸ ਕਰਕੇ ਇਹ ਨਿਸ਼ਾਨ ਸਾਹਿਬ ਦੀ ਅਹਿਮੀਅਤ ਆ। ਸਾਨੂੰ ਕਿਸੇ ਪਾਰਟੀ ਦੇ, ਕਿਸੇ ਦੇਸ਼ ਦੇ ਰਾਜੇ ਦੇ ਝੰਡੇ ਦੀ ਫਿਕਰ ਨਹੀਂ ਆ। ਸਾਡਾ ਨਿਸ਼ਾਨ ਸਾਹਿਬ ਜਿੰਨਾ ਚਿਰ ਝੂਲਦਾ ਨਾ ਉਹਨਾਂ ਚਿਰ ਸਾਨੂੰ ਕੋਈ ਨਹੀਂ ਮਾਰ ਸਕਦਾ, ਕੋਈ ਝੁਕਾ ਨਹੀਂ ਸਕਦਾ, ਅਸੀਂ ਡੋਲ ਨਹੀਂ ਸਕਦੇ ਉਹਨਾਂ ਚਿਰ ਅਸੀਂ ਚੜ੍ਹਦੀ ਕਲਾ ਦੇ ਵਿੱਚ।